ਟੋਰਾਂਟੋ ਤੋਂ ਲੈ ਕੇ ਜੀ ਵੈਨਕੂਵਰ ਤੱਕ ਇਹ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ ਹੈ। Teachers do a job. They're supposed to be teaching history, math, English, not social. ਸੋ ਮੇਰੇ ਮਗਰ ਚੱਲਦਾ ਜਿਹੜਾ ਧਰਨਾ ਆ ਜੀ ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਖਿਲਾਫ ਹੈ। ਜਿਹੜਾ ਗਵਰਨਮੈਂਟ ਕਰ ਰਹੀ ਆ ਜੀ ਵੀ ਬੱਚਿਆਂ ਨੂੰ ਜਿਹੜੀ ਸੈਕਸ ਬਾਰੇ ਐਜੂਕੇਸ਼ਨ ਦੇਣ ਬਾਰੇ ਜਾਂ ਜਿਹੜਾ ਇਹ ਬੱਚਿਆਂ ਨੂੰ ਜਿਹੜਾ ਹੈਗਾ ਜੈਂਡਰ ਚੇਂਜ ਕਰਨ ਵਾਸਤੇ ਇਹ ਛੋਟੇ ਬੱਚਿਆਂ ਨੂੰ ਹਜੇ ਕੋਈ ਇੰਨੀ ਨੌਲੇਜ ਨਹੀਂ ਹੁੰਦੀਗੀ। We have rich culture, rich heritage in faith and our belief system and our structures. सरकार जो जिम्मेवार ने सरकार देखो एजुकेशन बच्चों को दसो बच्चे भी तरक्की की किवें करनी है ਆਪਾਂ ਕੀ ਕਰਨਾ ग्रो कितना करना लेकिन जो ये बच्चे ਨੂੰ ਹੁਣੀ ਇਹ ਗਲਤ ਦੇ ਰਹੇ ਨੇ ਤੇ ਬੱਚਿਆਂ ਪੇ ਖਰਾਬ ਹੋ ਗਏ ਨੇ। ਵੱਲੋਂ ਜੋ ਬਣਾਇਆ ਗਿਆ ਜੋ ਰੱਬ ਦਾ ਜੀ ਬਣਾਇਆ ਗਿਆ ਕਿਉਂ ਨਾ ਉਹਨੂੰ ਉਸੇ ਤਰੀਕੇ ਦੇ ਨਾਲ ਰੱਬ ਦਾ ਜੀ ਰਹਿਣ ਦਿੱਤਾ ਜਾਵੇ। ਜੇ ਉਹ ਮੁੰਡਾ ਹੈ ਤਾਂ ਉਹਨੂੰ ਮੁੰਡਾ ਰਹਿਣ ਦਿੱਤਾ ਜਾਵੇ, ਜੇ ਉਹ ਕੁੜੀ ਹੈ ਤਾਂ ਉਹਨੂੰ ਕੁੜੀ ਰਹਿਣ ਦਿੱਤਾ ਜਾਵੇ। ਆਪਣੇ ਤਰੀਕੇ ਦੇ ਨਾਲ ਆਪਣੇ ਸਿਸਟਮ ਨੂੰ ਇਹਨਾਂ ਲੋਕਾਂ ਦੇ ਉੱਤੇ ਥੋਪ ਕੇ ਇਸ ਪ੍ਰਕਿਰਤੀ ਦਾ ਜਿਹੜਾ ਨਿਯਮ ਹੈ ਉਹਨੂੰ ਬਦਲਿਆ ਨਹੀਂ ਜਾ ਸਕਦਾ। Our governments, along with the education ministers, seem to be unaware of what is actually happening in our schools and our libraries. Kindergarten classrooms, grade 1 classrooms, and by grade 5 and 6 we're teaching our sons and daughters what masturbation is. I do not agree with that. ਰੱਬ ਨੇ ਤਾਂ ਦੋ ਹੀ ਚੀਜ਼ਾਂ ਬਣਾਈਆਂ ਨੇ, ਬੰਦਾ ਤੇ ਔਰਤ ਜੀ। ਇਹ ਆਪਣੇ ਵੱਲੋਂ ਹੋਰ ਪਤਾ ਨਹੀਂ ਕੀ ਉਹਨਾਂ ਦੇ ਦਿਮਾਗਾਂ ਦੇ ਵਿੱਚ ਪਾਉਣਾ ਚਾਹੁੰਦੇ ਨੇ। ਜਿਹੜੇ ਇਹੋ ਜਿਹੇ ਚਿੱਤਰ ਨੇ ਜਿਹੜੇ ਕਿ ਅਸੀਂ ਵੇਖ ਨਹੀਂ ਸਕਦੇ। ਹਾਲਾਂਕਿ ਅਸੀਂ ਇੱਕ ਉਮਰ ਦੇ ਵਿੱਚ ਆ, ਅਸੀਂ ਇਸ ਉਮਰ ਦੇ ਵਿੱਚ ਉਹਨਾਂ ਤਸਵੀਰਾਂ ਨੂੰ ਨਹੀਂ ਵੇਖ ਸਕਦੇ ਜਿਨ੍ਹਾਂ ਦੇ ਵਿੱਚ ਉਹ ਬੱਚਿਆਂ ਨੂੰ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ। ਮੈਂ ਹਰ ਕਿਸੇ ਦੀ ਰਿਸਪੈਕਟ ਕਰਨਾ, ਚਾਹੇ ਕੋਈ ਜਿਹੜਾ ਵੀ ਹੈ ਬੰਦਾ ਔਰਤ ਆ, ਚਾਹੇ ਕੋਈ ਵੀ ਜਿੱਦਾਂ ਦਾ ਵੀ ਬਣਨਾ ਚਾਹੁੰਦਾ ਬਣ ਲਵੇ, ਉਹਦੀ ਇੱਛਾ ਹੈ। ਪਰ ਜੇ ਉਹ ਚੀਜ਼ਾਂ ਤੁਸੀਂ ਮੇਰੇ ਬੱਚਿਆਂ ਦੇ ਉੱਪਰ ਥੋਪਣਾ ਚਾਹੋਗੇ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨਾ ਚਾਹੋਗੇ ਤਾਂ ਮੈਂ ਇਸ ਦੇ ਖਿਲਾਫ ਆ, ਇਹਦੇ ਅਗੇਂਸਟ ਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਦਾ ਪੰਜਾਬ ਟਾਕਸ ਟੈਲੀਵਿਜ਼ਨ ਤੇ ਮੈਂ ਹਾਂ ਹਰਮਨਪ੍ਰੀਤ ਸਿੰਘ। ਸੋ ਮੇਰੇ ਹੱਥ ਦੇ ਵਿੱਚ ਜੀ ਇਹ ਕਿਤਾਬ ਹੈ, ਕਿਤਾਬ ਨਹੀਂ ਕਹਾਂਗਾ ਜੀ, ਇਹ ਇੱਕ ਉਹ ਮਸਲਾ ਆ ਜਿਸ ਮਸਲੇ ਕਰਕੇ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਨਾ ਕੇਵਲ ਪੰਜਾਬੀਆਂ ਦੀਆਂ ਬਲਕਿ ਹੋਰ ਜਿਹੜੀਆਂ ਕਮਿਊਨਿਟੀਆਂ ਇੱਥੇ ਵਿਚਰਦੀਆਂ ਨੇ, ਉਹਨਾਂ ਦੇ ਉੱਤੇ ਇੱਕ ਵੱਡਾ ਅਸਰ ਪੈਣ ਵਾਲਾ। ਲੈਟਸ ਕਿਡ ਬੀ ਕਿਡ, ਜਿਹੜੇ ਬੱਚੇ ਨੇ ਉਹਨਾਂ ਨੂੰ ਬੱਚਾ ਰਹਿਣ ਦਿੱਤਾ ਜਾਵੇ। ਆਖਰ ਕੀ ਗੱਲ ਹੋਈ ਹੈ, ਕਿਉਂ ਅੱਖਰ ਲਿਖਣੇ ਪਏ? ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਖਿਲਾਫ ਮੇਰੇ ਮਗਰ ਚੱਲਦਾ ਹੈ ਧਰਨਾ। ਇੱਕ ਵਾਰ ਮੈਂ ਚਾਹੁੰਦਾ ਵੀ ਕੈਮਰਾ ਪਿੱਛੇ ਨੂੰ ਕਰਕੇ ਦਿਖਾ ਦਿੱਤਾ ਜਾਵੇ। ਸੋ ਮੇਰੇ ਮਗਰ ਚੱਲਦਾ ਜਿਹੜਾ ਧਰਨਾ ਆ ਜੀ ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਖਿਲਾਫ ਹੈ। ਸੋ ਉਹ ਐਜੂਕੇਸ਼ਨ ਸਿਸਟਮ ਜਿਹਦੇ ਵਿੱਚ ਬੱਚਿਆਂ ਨੂੰ ਇਹ ਦੱਸਿਆ ਜਾਂਦਾ ਵੀ ਤੁਹਾਨੂੰ ਮਾਣ ਕਰਨ ਦੀ ਲੋੜ ਨਹੀਂ ਕਿ ਤੁਸੀਂ ਮੁੰਡਾ ਹੋ, ਤੁਹਾਨੂੰ ਮਾਣ ਕਰਨ ਦੀ ਲੋੜ ਨਹੀਂ ਕਿ ਤੁਸੀਂ ਕੁੜੀ ਹੋ। ਸੋ ਤੁਸੀਂ ਆਪਣਾ ਜੈਂਡਰ ਜਿਹੜਾ ਉਹ ਚੇਂਜ ਕਰ ਸਕਦੇ ਹੋ, ਤੁਹਾਡੀ ਮਰਜ਼ੀ ਦੇ ਹਿਸਾਬ ਨਾਲ ਚੇਂਜ ਕਰ ਸਕਦੇ ਹੋ। ਤੇ ਹੋਰ ਬਹੁਤ ਕੁਛ ਆ, ਬਹੁਤ ਤਰ੍ਹਾਂ ਦੀਆਂ ਜਿਹੜੀਆਂ ਕਿਤਾਬਾਂ ਨੇ ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ ਆ ਗਈਆਂ ਨੇ, ਜਿਹਦੇ ਕਰਕੇ ਨਿੱਕੇ ਨਿੱਕੇ ਬੱਚਿਆਂ ਨੂੰ ਬਹੁਤ ਵਿਲੱਖਣ ਤਰੀਕੇ ਦੀ ਜਿਹੜੀ ਪੜ੍ਹਾਈ ਆਪਾਂ ਕਹਿ ਦਈਏ ਪੋਰਨੋਗ੍ਰਾਫੀ। ਜੇ ਮੈਂ ਪੋਰਨੋਗ੍ਰਾਫੀ ਦੀ ਗੱਲ ਕਰਾਂ, ਜੇ ਮੈਂ ਪੋਰਨੋਗ੍ਰਾਫੀ ਸ਼ਬਦ ਵਰਤਾਂ ਤਾਂ ਮੈਨੂੰ ਲੱਗਦਾ ਨਹੀਂ ਕਿ ਇਹ ਮੇਰੇ ਲਈ ਕੋਈ ਸ਼ਰਮ ਵਾਲੀ ਗੱਲ ਹੋਵੇਗੀ, ਕਿਉਂਕਿ ਪੋਰਨੋਗ੍ਰਾਫੀ ਹੈ ਜਿਹੜੀ ਉਹ ਬਿਲਕੁਲ ਇਹਨਾਂ ਕਿਤਾਬਾਂ ਦੇ ਵਿੱਚ ਲੈਟਸ ਕਿਡ ਬੀ ਕਿਡ ਜਿਹੜੀਆਂ ਇਸ ਕਿਤਾਬਾਂ ਨੇ, ਇਹਨਾਂ ਦੇ ਵਿੱਚ ਜਿਹੜੀ ਆ ਉਹ ਤਸਵੀਰਾਂ ਜਿਹੜੀਆਂ ਇਤਰਾਜ਼ਯੋਗ ਤਸਵੀਰਾਂ ਨੇ ਉਹ ਇਹਨਾਂ ਕਿਤਾਬਾਂ ਦੇ ਵਿੱਚ ਦਿਖਾਈਆਂ ਜਾਂਦੀਆਂ ਨੇ, ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਸੋ ਇੱਕ ਚੰਗੇ ਭਵਿੱਖ ਦੇ ਲਈ ਕੋਈ ਵੀ ਬੰਦਾ ਜਿਹੜਾ ਆਪਣਾ ਮੁਲਕ ਛੱਡ ਕੇ ਕਿਸੇ ਹੋਰ ਬਗਾਨੇ ਮੁਲਕ ਦੇ ਵਿੱਚ ਆਉਂਦਾ ਆ, ਚੰਗਾ ਭਵਿੱਖ ਜਿਹੜਾ ਉਹ ਬਣਾਉਣ ਦੇ ਲਈ, ਆਪਣੇ ਬੱਚਿਆਂ ਦਾ ਚੰਗਾ ਭਵਿੱਖ ਜਿਹੜਾ ਬਣਾਉਣ ਦੇ ਲਈ। ਸੋ ਜੇਕਰ ਬੱਚਿਆਂ ਦਾ ਭਵਿੱਖ ਹੀ ਸੁਰੱਖਿਅਤ ਨਹੀਂ, ਜੇਕਰ ਪੜ੍ਹਾਈ ਦੇ ਵਿੱਚ ਹੀ ਉਹਨਾਂ ਨੂੰ ਇਸ ਤਰੀਕੇ ਦੀ ਪੋਰਨੋਗ੍ਰਾਫੀ, ਇਸ ਤਰੀਕੇ ਦੀਆਂ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਕਰਨ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ, ਕਿਉਂਕਿ ਨਿੱਕੀ ਉਮਰ ਦੇ ਵਿੱਚ ਬੱਚਾ ਕਿਸੇ ਵੀ ਪਾਸੇ ਉਸ ਨੂੰ ਢਾਲਿਆ ਜਾ ਸਕਦਾ। ਜਿਸ ਤਰੀਕੇ ਦੇ ਨਾਲ ਕਹਿੰਦੇ ਆ ਜਿਹੜਾ ਪਾਣੀ ਹੁੰਦਾ ਬੜਾ ਤਰਲ ਹੁੰਦਾ, ਜਦੋਂ ਕਿਸੇ ਭਾਂਡੇ ਦੇ ਵਿੱਚ ਪੈ ਜਾਵੇ ਉਹ ਭਾਂਡੇ ਦੀ ਜਿਹੜੀ ਉਸੇ ਤਰੀਕੇ ਦੀ ਜਿਹੜੀ ਸ਼ੇਪ ਹੈ ਉਹ ਲੈ ਲੈਂਦਾ। ਸੋ ਬੱਚਾ ਨਿੱਕੀ ਉਮਰੇ ਜਦੋਂ ਉਹਦੇ ਮਨ ਦੇ ਵਿੱਚ ਸਾਰੀਆਂ ਗੱਲਾਂ ਜਾਣਗੀਆਂ ਤਾਂ ਉਹ ਕਿਸੇ ਵੀ ਆਕਾਰ ਦੇ ਵਿੱਚ ਉਸ ਨੂੰ ਢਾਲਿਆ ਜਾ ਸਕਦਾ। ਸੋ ਮੇਰੇ ਮਗਰ ਜਿਹੜੇ ਇਹ ਲੋਕ ਨੇ, ਇਕੱਲੇ ਪੰਜਾਬੀ ਨਹੀਂ, ਹੋਰ ਕਮਿਊਨਿਟੀਆਂ ਜਿਹੜੀਆਂ ਵੀ ਆਪਣੇ ਕੈਨੇਡਾ ਦੇ ਵਿੱਚ ਆਈਆਂ ਨੇ, ਸੋ ਉਹ ਜਿਹੜੀਆਂ ਕੈਨੇਡਾ ਦੇ ਵਿੱਚ ਆਈਆਂ ਕਮਿਊਨਿਟੀਜ਼ ਨੇ ਉਹਨਾਂ ਦੇ ਵੱਲੋਂ ਇਹ ਪ੍ਰੋਟੈਸਟ ਕੀਤਾ ਜਾ ਰਿਹਾ। ਸੋ ਇਕੱਲਾ ਇਸ ਸ਼ਹਿਰ ਦੀ ਗੱਲ ਨਹੀਂ, ਕੋਸਟ ਟੂ ਕੋਸਟ, ਟੋਰਾਂਟੋ ਤੋਂ ਲੈ ਕੇ ਵੈਨਕੂਵਰ ਤੱਕ, ਟੋਰਾਂਟੋ ਤੋਂ ਲੈ ਕੇ ਜੀ ਵੈਨਕੂਵਰ ਤੱਕ ਇਹ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ। ਸੋ ਮੇਰੇ ਨਾਲ ਪੇਰੈਂਟਸ ਵੀ ਹੋਣਗੇ, ਆਪਾਂ ਪੇਰੈਂਟਸ ਨਾਲ ਵੀ ਗੱਲਬਾਤ ਕਰਾਂਗੇ। ਸੋ ਹੋਰ ਜਿਹੜੇ ਲੋਕ ਇੱਥੇ ਆਏ ਆ ਪ੍ਰੋਟੈਸਟ ਵਿੱਚ, ਸੋ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸੋਜੀ ਸੈਕਸੁਅਲ ਓਰੀਐਂਟੇਸ਼ਨ ਐਂਡ ਜੈਂਡਰ ਆਈਡੈਂਟੀਟੀ, ਸੋ ਇਹ ਜਿਹੜਾ ਸੋਜੀ ਸ਼ਬਦ ਹੈ ਇਸ ਨੂੰ ਲਿਆਂਦਾ ਗਿਆ ਆ ਕੈਨੇਡੀਅਨ ਐਜੂਕੇਸ਼ਨ ਸਿਸਟਮ ਦੇ ਵਿੱਚ। ਕੀ ਲੋੜ ਪਈ ਇਸ ਸਿਸਟਮ ਦੇ ਵਿੱਚ ਇਸ ਸ਼ਬਦ ਦੀ ਵਰਤੋਂ ਕਰਨ ਦੀ? ਉਸ ਸ਼ਬਦ ਦੇ ਅਧੀਨ ਆਉਂਦੀਆਂ ਕਿਤਾਬਾਂ ਜਿਨ੍ਹਾਂ ਦੇ ਵਿੱਚ ਪੋਰਨੋਗ੍ਰਾਫੀ, ਜੇ ਮੈਂ ਕਹਾਂ ਤਾਂ ਜਿਹੜੇ ਇਹੋ ਜਿਹੇ ਚਿੱਤਰ ਨੇ ਜਿਹੜੇ ਕਿ ਅਸੀਂ
ਵੇਖ ਨਹੀਂ ਸਕਦੇ। ਹਾਲਾਂਕਿ ਅਸੀਂ ਇੱਕ ਉਮਰ ਦੇ ਵਿੱਚ ਆ, ਅਸੀਂ ਇਸ ਉਮਰ ਦੇ ਵਿੱਚ ਉਹਨਾਂ ਤਸਵੀਰਾਂ ਨੂੰ ਨਹੀਂ ਵੇਖ ਸਕਦੇ ਜਿਨ੍ਹਾਂ ਦੇ ਵਿੱਚ ਉਹ ਬੱਚਿਆਂ ਨੂੰ ਤਸਵੀਰਾਂ ਦਿਖਾਈਆਂ ਜਾਂਦੀਆਂ ਨੇ। ਸੋ ਸਾਡੇ ਨਾਲ ਇਕੱਲੇ ਪੰਜਾਬੀ ਪੇਰੈਂਟਸ ਨਹੀਂ, ਸੋ ਡਿਫਰੈਂਟ ਕਮਿਊਨਿਟੀਆਂ ਤੋਂ ਲੋਕ ਇੱਥੇ ਆਏ ਆ। ਸੋ ਉਹ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲੈ ਰਹੇ। ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਬਾਪੂ ਜੀ ਹੁਣੀ ਨਾਲ ਨੇ। ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਮੈਂ ਜਗਦੇਵ ਸਿੰਘ ਫਰਮ ਇੰਡੀਆ ਜੀ। ਮੈਂ ਅੱਜ ਦੇ ਇਸ ਰੈਲੀ ਦੇ ਵਿੱਚ ਆਇਆਗਾ ਤੇ ਕਿਉਂਕਿ ਇਹ ਜਿਹੜੀ ਰੈਲੀ ਆ, ਜਿਹੜਾ ਪਰਪਸ ਇਹ ਹੈਗਾ, ਇਹ ਬਹੁਤ ਜਿਹੜਾ ਗਵਰਨਮੈਂਟ ਕਰ ਰਹੀ ਆ ਵੀ ਬੱਚਿਆਂ ਨੂੰ ਜਿਹੜੀ ਸੈਕਸ ਬਾਰੇ ਐਜੂਕੇਸ਼ਨ ਦੇਣ ਬਾਰੇ, ਜਾਂ ਜਿਹੜਾ ਇਹ ਬੱਚਿਆਂ ਨੂੰ ਜਿਹੜਾ ਹੈਗਾ ਜੈਂਡਰ ਚੇਂਜ ਕਰਨ ਵਾਸਤੇ, ਇਹ ਛੋਟੇ ਬੱਚਿਆਂ ਨੂੰ ਹਜੇ ਕੋਈ ਇੰਨੀ ਨੌਲੇਜ ਨਹੀਂ ਹੁੰਦੀਗੀ ਇਹਦੇ ਬਾਰੇ, ਉਹ ਇਸ ਨੂੰ ਮਿਸਪ੍ਰੈਟੀ ਕਰ ਸਕਦੇ ਹੈਗੇ ਆ। ਤੇ ਇਸ ਕਰਕੇ ਜਿਹੜਾ ਹੈਗਾ ਇਹ ਸਾਰੇ ਜਿਹੜੇ ਵਿਨੀਪੈਗ ਦੇ ਪਰਸਨਸ ਹੈਗੇ ਆ, ਇਹ ਰੈਲੀ ਦੇ ਵਿੱਚ ਆਏ ਨੇ ਤੇ ਬਹੁਤ ਵਧੀਆ। ਇਹ ਸਾਨੂੰ ਸਾਰਿਆਂ ਨੂੰ ਇਹਦਾ ਪ੍ਰੋਟੈਸਟ ਕਰਨਾ ਚਾਹੀਦਾ ਗਾ ਤੇ ਗਵਰਨਮੈਂਟ ਨੂੰ ਇਹ ਜਿਹੜੇ ਕਾਨੂੰਨ ਇਹ ਵਾਪਸ ਲੈ ਲੈਣੇ ਚਾਹੀਦੇ ਨੇ। Thank you. Okay, thank you ji. Hey buddy, how are you? I am doing great, thank you. How are you? Yeah, I'm fine. So what is Soji? Like there are different perspectives about the Soji in the mind of people. So what do you think about this? Well, I think the kids should be allowed to be kids. Like, they shouldn't be trying to teach them different things than what their parents are teaching them. The teachers do a job. They're supposed to be teaching history, math, English, not social, I don't know, what do you call it? Like, So do you think this is like a political agenda or something Yes, like that? It's exactly that's what it is. They're teaching the kids like the political side of a movement that has no business being in a school. Right? Kids don't need to know this stuff. They need to learn math and English. Right? And that's how I feel. Exactly. ਸੋ ਬੱਚੇ ਆ ਜਿਹੜੇ, ਉਹਨਾਂ ਨੂੰ ਬਿਜ਼ਨਸ ਬਾਰੇ ਦੱਸਿਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਤੁਸੀਂ ਕਿੱਦਾਂ ਲਾਈਫ ਦੇ ਵਿੱਚ ਗਰੋ ਕਰ ਸਕਦੇ ਹੋ, ਨਾ ਕਿ ਅਸ਼ਲੀਲ ਤਸਵੀਰਾਂ ਦੇ ਨਾਲ ਕਿਤਾਬਾਂ ਦੇ ਵਿੱਚ ਉਹਨਾਂ ਨੂੰ ਇਹ ਕੁਝ ਪੜਾਇਆ ਜਾਵੇ। ਸੋ ਬਾਪੂ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਠੀਕ ਠਾਕ ਹੈ ਜੀ। ਹੋਰ ਸੁਣਾਓ। ਮੈਂ ਵੀ ਇਸ ਰੈਲੀ ਵਿੱਚ ਸ਼ਾਮਲ ਹੋਣ ਵਾਸਤੇ ਆਇਆ, ਜੋ ਬੱਚਿਆਂ ਦੇ ਭਵਿੱਖ ਵਾਸਤੇ, ਜੋ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਉਹਨੂੰ ਸੇਵ ਕਰਨ ਵਾਸਤੇ ਮੈਂ ਰੈਲੀ ਸ਼ਾਮਲ ਹੋਣ ਤੇ ਆਇਆ। ਲੱਗਦਾ ਵੀ ਬੈਟਰ ਭਵਿੱਖ ਲਈ ਅਸੀਂ ਇਹਨਾਂ ਮੁਲਕਾਂ 'ਚ ਆਏ ਸੀ, ਬੱਚਿਆਂ ਦੇ ਭਵਿੱਖ ਲਈ ਆਏ ਸੀ, ਤੇ ਇਹ ਹੋ ਕੀ ਗਿਆ? ਅਸੀਂ ਆਪ ਦੇਖ ਕੇ ਹੈਰਾਨ ਹਾਂ ਵੀ ਬੱਚਿਆਂ ਦੇ ਭਵਿੱਖ ਵਾਸਤੇ ਆਏ ਸੀ। ਬੱਚਿਆਂ ਦਾ ਗਾਂ ਕੀ ਹੋਗਾ, ਭਵਿੱਖ ਕੀ ਬਣੂਗਾ, ਸਾਨੂੰ ਬਹੁਤ ਚਿੰਤਾ 'ਚ। ਸੋ ਕਿਤੇ ਨਾ ਕਿਤੇ ਲੱਗਦਾ ਵੀ ਸਰਕਾਰਾਂ ਇਸ ਲਈ ਜ਼ਿੰਮੇਵਾਰ ਨੇ, ਕਿਉਂਕਿ ਐਜੂਕੇਸ਼ਨ ਸਿਸਟਮ ਹੈ ਜਿਹੜਾ, ਉਹਨੂੰ ਗੰਦਲਾ ਕੀਤਾ ਜਾ ਰਿਹਾ ਇੱਥੇ ਵੀ। ਉਹ ਤਾਂ ਹੈ ਹੀ ਜੀ, ਤੇ ਸਰਕਾਰ ਜੋ ਜ਼ਿੰਮੇਵਾਰ ਨੇ। ਸਰਕਾਰਾਂ ਦੇਖੋ ਐਜੂਕੇਸ਼ਨ ਬੱਚਿਆਂ ਨੂੰ ਦੱਸੋ, ਬੱਚੇ ਵੀ ਤਰੱਕੀ ਕਿਵੇਂ ਕਰਨੀ ਆ, ਆਪਾਂ ਕੀ ਕਰਨਾ, ਗਰੋ ਕਿੱਦਾਂ ਕਰਨਾ, ਲੇਕਿਨ ਜੋ ਇਹ ਬੱਚਿਆਂ ਨੂੰ ਹੁਣੀ ਇਹ ਗਲਤ ਦੇ ਰਹੇ ਨੇ ਤਾਂ ਬੱਚਿਆਂ ਪੇ ਖਰਾਬ ਹੋ ਗਏ ਨੇ। ਬਿਲਕੁਲ ਬੱਚੇ ਖਰਾਬ ਹੋਣਗੇ। ਸੋ ਲੈਟਸ ਕਿਡ ਬੀ ਕਿਡ। ਸੋ ਮੇਰੇ ਨਾਲ ਇੱਕ ਵਾਰ ਬੋਰਡ ਹੈ ਜਿਹੜਾ, ਤੁਸੀਂ, ਮੈਂ ਚਾਹੁੰਦਾ ਵੀ ਬੋਰਡ ਤੇ ਇੱਕ ਵਾਰ ਤੁਸੀਂ ਕੈਮਰਾ ਨੇੜੇ ਕਰਕੇ ਦਿਖਾ ਦਿਓ, ਕਿਉਂਕਿ ਇਹ ਜਿਹੜਾ ਮਾਰਚ ਹੈ ਇਕੱਲਾ ਇਸ ਸ਼ਹਿਰ ਦੇ ਵਿੱਚ ਨਹੀਂ ਕੀਤਾ ਜਾ ਰਿਹਾ, ਕੋਸਟ ਟੂ ਕੋਸਟ ਹੈ। ਟੋਰਾਂਟੋ ਤੋਂ ਲੈ ਕੇ ਵੈਨਕੂਵਰ ਤੱਕ ਹਰ ਜਗ੍ਹਾ ਤੇ ਅੱਜ ਮਾਰਚ ਹੋ ਰਿਹਾ। 1 ਮਿਲੀਅਨ ਜਿਹੜਾ ਮਾਰਚ ਹੈ ਚਿਲਡਰਨ ਨੂੰ ਲੈ ਕੇ ਜਿਹੜਾ ਮਾਰਚ ਕੀਤਾ ਜਾ ਰਿਹਾ। ਸੋ ਨਿੱਕੇ ਨਿੱਕੇ ਬੱਚੇ ਵੀ ਸਕੂਲਾਂ ਨੂੰ ਛੱਡ ਕੇ ਇੱਥੇ ਆਏ ਆ। ਸੋ ਤੁਸੀਂ ਦੇਖ ਸਕਦੇ ਹੋ। ਸੋ ਮੇਰੇ ਨਾਲ ਬਾਪੂ ਜੀ ਹੁਣੀ ਸੀਗੇ, ਸੋ ਭਾਈ ਸਾਹਿਬ ਸੀਗੇ, ਆਪਾਂ ਗੱਲਬਾਤ ਕੀਤੀ ਹੈ। ਜੁੜੇ ਰਹੋ ਪੰਜਾਬ ਟਾਕਸ ਦੇ ਨਾਲ। ਅਸ਼ਲੀਲ ਤਸਵੀਰਾਂ, ਅਸ਼ਲੀਲ ਕਿਤਾਬਾਂ ਪੜ੍ਹਾ ਰਹੇ ਹੋ, ਉਹਨਾਂ ਦੇ ਮਨਾਂ ਦੇ ਵਿੱਚ ਗੱਲ ਪਾ ਰਹੇ ਹੋ ਜਿਹੜੀ ਉਹਨਾਂ ਨੂੰ ਪਤਾ ਹੀ ਨਹੀਂ ਹੈਗੀ ਵੀ ਇਹ ਚੀਜ਼ ਵੀ ਹੁੰਦੀ ਹੈ। ਆਪਣੇ ਵੱਲੋਂ ਮਨ ਘੜੰਤ ਗੱਲਾਂ ਵੀ ਰੱਬ ਨੇ ਤਾਂ ਦੋ ਹੀ ਚੀਜ਼ਾਂ ਬਣਾਈਆਂ ਨੇ, ਬੰਦਾ ਤੇ ਔਰਤ ਜੀ। ਇਹ ਆਪਣੇ ਵੱਲੋਂ ਹੋਰ ਪਤਾ ਨਹੀਂ ਕੀ ਉਹਨਾਂ ਦੇ ਦਿਮਾਗਾਂ ਦੇ ਵਿੱਚ ਪਾਉਣਾ ਚਾਹੁੰਦੇ ਨੇ ਜੀ। ਸੋ ਲੱਗਦਾ ਵੀ ਅਸੀਂ ਚੰਗੇ ਭਵਿੱਖ ਲਈ ਇਹਨਾਂ ਮੁਲਕਾਂ ਦੇ ਵਿੱਚ ਆਏ ਸੀ, ਬੱਚਿਆਂ ਦੀ ਖਾਸ ਕਰ ਐਜੂਕੇਸ਼ਨ ਸਿਸਟਮ ਨੂੰ, ਹਨਾ ਵੀ ਚਲੋ ਚੰਗੀਆਂ ਜੌਬਸ ਮਿਲ ਜਾਣਗੀਆਂ। ਸੋ ਇਹ ਕਿਤੇ ਨਾ ਕਿਤੇ ਕੈਨੇਡੀਅਨ ਐਜੂਕੇਸ਼ਨ ਸਿਸਟਮ ਸਾਡੇ ਹੀ ਮੂੰਹ ਤੇ ਚਪੇੜ ਮਾਰ ਰਿਹਾ ਹੈ। ਦੇਖੋ, ਮੈਂ ਹਰ ਕਿਸੇ ਦੀ ਰਿਸਪੈਕਟ ਕਰਨਾ, ਚਾਹੇ ਕੋਈ ਜਿਹੜਾ ਵੀ ਹੈ ਬੰਦਾ, ਔਰਤ ਆ, ਚਾਹੇ ਕੋਈ ਵੀ ਜਿੱਦਾਂ ਦਾ ਵੀ ਬਣਨਾ ਚਾਹੁੰਦਾ ਬਣ ਲਵੇ, ਉਹਦੀ ਇੱਛਾ ਹੈ। ਪਰ ਜੇ ਉਹ ਚੀਜ਼ਾਂ ਤੁਸੀਂ ਮੇਰੇ ਬੱਚਿਆਂ ਦੇ ਉੱਪਰ ਥੋਪਣਾ ਚਾਹੋਗੇ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨਾ ਚਾਹੋਗੇ, ਤਾਂ ਮੈਂ ਇਸ ਦੇ ਖਿਲਾਫ ਆ, ਇਹਦੇ ਅਗੇਂਸਟ ਆ। ਮੈਂ ਇਸ ਨੂੰ ਚੰਗਾ ਨਹੀਂ ਸਮਝਦਾ ਜੀ। ਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਕਹਾਂ ਫਿਊਚਰ ਲਈ ਬੈਡ ਨੇ। ਇਹ ਕੋਈ ਵਧੀਆ ਫਿਊਚਰ ਨਹੀਂ ਸਿਰਜਣਾ। ਮੁਲਕ ਨੂੰ ਕੀ ਕਹਿਣਗੇ ਵੀ ਇਹ ਮੁਲਕ ਕੀ ਹੈ, ਇਹ ਵੀ ਇਹ ਹੁਣ ਪੰਜਾਬੀ ਚ ਆਪਾਂ ਕੀ ਕਹੀਏ, ਹਨਾ ਵੀ ਕਿਹਨਾਂ ਦਾ ਮੁਲਕ ਹੈ, ਆਪਾਂ ਕਿਵੇਂ ਸਹਾਰ ਲਈਏ ਇਹ ਗੱਲ ਨੂੰ। ਬਿਲਕੁਲ, ਕਿਉਂਕਿ ਸਤਿਕਾਰ ਹਰ ਇੱਕ ਲਈ ਹੈ, ਹਰ ਇੱਕ ਬੰਦੇ ਲਈ ਸਤਿਕਾਰ ਹੈ। ਪਰ ਜੇ ਸਾਡਾ ਬੱਚਾ ਮੁੰਡਾ ਪੈਦਾ ਹੋਇਆ ਜਾਂ ਕੁੜੀ ਪੈਦਾ ਹੋਇਆ ਤਾਂ ਉਹਨੂੰ ਉਹਦੀ ਆਇਡੈਂਟੀਟੀ ਜਿਹੜੀ ਉਹੀ ਰਹਿਣ ਦਿੱਤੀ ਜਾਵੇ। ਉਹਨੂੰ ਇਹ ਨਾ ਕਿਹਾ ਜਾਵੇ ਵੀ ਜੇ ਤੂੰ ਇਹ ਚਾਹੁੰਦਾ ਇੱਕ ਮੁੰਡਾ ਹੋਣ ਦੇ ਨਾਤੇ ਤੂੰ ਕੁੜੀ ਬਣਨਾ ਚਾਹੁੰਦਾ ਤਾਂ ਤੂੰ ਕੁੜੀ ਬਣ ਸਕਦਾ, ਜੇ ਸਾਡੀ ਕੁੜੀ ਹੈ ਮੁੰਡਾ ਬਣਨਾ ਚਾਹੁੰਦਾ ਤਾਂ ਤੂੰ ਉਹ ਬਣ ਸਕਦਾ। ਸੋ ਇਹੀ ਇਹਦੇ ਲਈ ਜਿਹੜਾ ਪ੍ਰੋਟੈਸਟ ਹੈ ਅੱਜ ਕੱਲੀ, ਕਿਉਂਕਿ ਸਾਡੀ ਕਮਿਊਨਿਟੀ ਦੀ ਗੱਲ ਨਹੀਂ ਹੈਗੀ, ਇਹ ਭਵਿੱਖ ਹੈ ਆਉਣ ਵਾਲੀ ਹਰ ਉਸ ਨਸਲ ਦਾ ਜਿਹੜੀ ਇਸ ਮੁਲਕ ਦੇ ਵਿੱਚ
ਚੰਗੇ ਭਵਿੱਖ ਦੇ ਲਈ, ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਆਪਣੇ ਭਵਿੱਖ ਦੇ ਲਈ ਇਸ ਮੁਲਕ ਦੇ ਵਿੱਚ ਆਇਆ। ਸੋ ਕੈਨੇਡੀਅਨ ਐਜੂਕੇਸ਼ਨ ਸਿਸਟਮ ਹੈ ਜਿਹੜਾ, ਉਸ ਨੂੰ ਇਸ ਗੱਲ ਨੂੰ ਦੁਬਾਰਾ ਸੋਚਣਾ ਚਾਹੀਦਾ, ਕਿਉਂਕਿ ਇਹ ਆਉਣ ਵਾਲੇ ਕੈਨੇਡਾ ਦੇ ਭਵਿੱਖ ਦੀ ਗੱਲ ਹੈ, ਕੇਵਲ ਇੱਥੋਂ ਦੇ ਬੱਚਿਆਂ ਦੀ ਗੱਲ ਨਹੀਂ ਹੈਗੀ। ਜੁੜੇ ਰਹੋ ਪੰਜਾਬ ਟਾਕਸ ਦੇ ਨਾਲ। So here we are with Mr. Dave. So hi Dave, how are you? I'm doing good, thank you. It's a beautiful day in Winnipeg. Yeah. So what's that march coast to coast? What that mean? What is Soji? There are a lot of thoughts about the Soji in the mind of people. So what's the Soji? Please can you explain? Yes, so I'm going to go into the 1 Million March for Children. It's a coast-to-coast event. We're hosting this event in Winnipeg here along with other organizers, and we just want to represent Winnipeg in the best possible way. And so the SOGI agenda, this is something that has come down from the United Nations as well as the World Health Organization, and the acronym is SOGI, and it's sexual orientation, gender, ideology, and expression. And along with that comes the CSE, which is the Comprehensive Sexual Education and the Safe Caring for Schools. But these terms are very loose terms, because what they actually represent is a far darker, far more sinister agenda. This agenda is not only dangerous, but it can have lifelong repercussions for children. This is not sex education as they may like you to believe. You cannot just take them at their word. These people have an agenda, and they're working to implement it in our schools. They have already infiltrated a lot of our schools, our school boards, and our governments. Our governments, along with the education ministers, seem to be unaware of what is actually happening in our schools and our libraries. And so this is a very slippery slope. We feel that by accepting this agenda, it is a very slippery slope towards pedophilia and bestiality. That is one of the 2+ characters in the LGBTQ acronym. They have also introduced MAP, or MAPS, which is a minor attracted persons. This is where you're finding that adults are going to be attracted to younger people, and the law is going to, well, they're working to change the law so this is acceptable. Yep. So hypothetically, a 46-year-old pedophile who has been incarcerated, now been released, is prowling on our sons and our daughters, our nieces and our nephews. We feel it is wrong. We feel it is our time for the parents to stand up. We know what's best. Yep. And we have rich culture, rich heritage in faith and our belief system and our structures, and we need that to be upheld, because this country, Canada, was founded on faith. It is not just a loose free-for-all grab. So Dave, you are working against the Soji from I think last 2 or 3 months, or maybe the long before. So do you think that the people join you from the first day till today, the gathering number of people will increasing day by day? Yes, absolutely will increase. This is a stepping stone. We've been on this journey for a lot longer. We've been dealing with the UN Sustainable Development Goals, the SDGs, ESGs, all those kind of things, which is social credit. And they're pushing this down on major corporations. They're all pushed to adopt this new ESG scoring system. And part of that ESG is adopting this principle. And the SOGI is something we need to get out of our schools. That is our priority number 1, because our children should always be our priority, because they are the future leaders. They are the next generation, and we need to protect them at all costs. We cannot have this infiltrate kindergarten classrooms, grade 1 classrooms, and by grade 5 and 6 we're teaching our sons and daughters what masturbation is. I do not agree with that. If you are a grown, mature individual and of age, because we do have age restrictions. You cannot get a driver's license until you're 16 in Canada, or at least in Manitoba, 15 and a half if you apply for the permit to drive as a young student. And also for buying liquor or alcohol, you have to be of age. And we say this needs to be the same thing. What you do as an adult is your business. I don't care. But what you do is to our children, absolutely, because this has a lot of negative repercussions, long-term effects. You put children on puberty blockers, you put them on steroids, all these other medications, you have now become the customer for big pharmacy for the rest of your life. Think of a child who was 13 or 14. The average life expectancy of a male is about 80, 84 for women, that they will be dependent on big pharmacy for their medical prescriptions and their health
Absolutely. This has been hijacked, and we need to say enough is enough. And this is a start. Connect with us on our webpage, on our Facebook pages, and we are going to start pushing more and more of this out. We're making connections with our communities, both the Sikh, Muslim, Ethiopian, all of them are coming forward because some of this has been slipping in under the radar. Mums and dads have been busy working, trying to put food on the table. Our taxes are going up, grocery prices are going up, and we're too busy to look after some of the things that we should be looking after. Absolutely. But it's time to turn that dial back and say we are investing in our children. We are going to take the time, and we are going to push our politicians to do what they need to do and for what is right and what is honorable. Okay. If they will not, we will find elected officials who will. So, Dave, my last question, like, what is your next step? Do you visit any, education minister or something? Absolutely. This is just a step, and we do have confirmation that we will be getting a visit or a conversation from our education minister. He said that 2 weeks ago in Beausejour to one of our team members, and we've submitted the request. I'm assuming in the coming weeks he will honor that request. Okay. And we also want to sit down with the Honourable Premier Stephenson. We want to have dialogue because this comes from the top down. We want to tell them what's going on because they seem to be unaware of certain aspects. And even though the parental rights bill has been announced through the Stephenson campaign, we want to make sure that these elected officials do not just get a free check mark on the voter ballot and then they never talk about it again. Okay. We aren't going away. And for us, this is a mission that we will partner with other individuals, other organizations, and we will keep pushing forward on that. Okay, so thank you, Dave. Thank you so much. So at the end, we just want to say that let's bake it. Let's make it happen. We're going to do it. Yep. And so City Hall right now today, weather is great. You still have 45 minutes if you're going to get here. We're going to march down Main Street, and we're going to have some awesome speakers where you're going to hear some more of this. So catch you on the flip side. Thank you. Okay, thank you so much. Thank you, Dave. Thank you. Okay. Thank See you. ਸੋ ਕੁਦਰਤ ਦੇ ਵੱਲੋਂ ਜੋ ਬਣਾਇਆ ਗਿਆ, ਜੋ ਰੱਬ ਦਾ ਜੀ ਬਣਾਇਆ ਗਿਆ, ਕਿਉਂ ਨਾ ਉਹਨੂੰ ਉਸੇ ਤਰੀਕੇ ਦੇ ਨਾਲ ਰੱਬ ਦਾ ਜੀ ਰਹਿਣ ਦਿੱਤਾ ਜਾਵੇ। ਜੇ ਉਹ ਮੁੰਡਾ ਹੈ ਤਾਂ ਉਹਨੂੰ ਮੁੰਡਾ ਰਹਿਣ ਦਿੱਤਾ ਜਾਵੇ, ਜੇ ਉਹ ਕੁੜੀ ਹੈ ਤਾਂ ਉਹਨੂੰ ਕੁੜੀ ਰਹਿਣ ਦਿੱਤਾ ਜਾਵੇ। ਆਪਣੇ ਤਰੀਕੇ ਦੇ ਨਾਲ ਆਪਣੇ ਸਿਸਟਮ ਨੂੰ ਇਹਨਾਂ ਲੋਕਾਂ ਦੇ ਉੱਤੇ ਥੋਪ ਕੇ ਇਸ ਪ੍ਰਕਿਰਤੀ ਦਾ ਜਿਹੜਾ ਨਿਯਮ ਹੈ ਉਹਨੂੰ ਬਦਲਿਆ ਨਹੀਂ ਜਾ ਸਕਦਾ। ਸੋ ਮੈਂ ਕੁਝ ਕੁ ਕਿਤਾਬਾਂ ਦੇ ਨਾਮ ਤੁਹਾਨੂੰ ਦੱਸਣਾ। ਜਿਵੇਂ ਇੱਕ ਕਿਤਾਬ ਹੈ ਜੀ, ਸੋ ਮਲੀਸਾ, ਸੋ ਜਿਹੜੀ ਮੈਲੀਸਾ ਇੱਕ ਬੁੱਕ ਹੈ, ਸੋ ਇਹਦੇ ਨਾਲ ਹੀ ਇਟਸ ਪਰਫੈਕਟਲੀ ਨਾਰਮਲ ਇਹ ਕਿਤਾਬ ਹੈ ਜੀ। ਤੇ ਜੇ ਹੋਰ ਮੈਂ ਗੱਲ ਕਰਾਂ ਤਾਂ ਸੈਕਸ ਇਜ਼ ਅ ਫਨੀ ਵਰਡ। ਸੋ ਜਿਹੜੀ 3 ਕਿਤਾਬਾਂ ਜਿਨ੍ਹਾਂ ਦੇ ਮੈਂ ਨਾਂ ਤੁਹਾਨੂੰ ਦੱਸੇ ਆ। ਸੋ ਮੇਰੇ ਮਗਰ ਤੁਸੀਂ ਵੇਖ ਰਹੇ ਹੋਵੋਗੇ ਕਿ ਉਹ ਗੱਡੀਆਂ ਦੇ ਵਿੱਚ ਜਿਹੜਾ ਬੱਤੀਆਂ ਦੇ ਕੋਲੇ ਜਿਹੜੇ ਲੋਕ ਵੀ ਜਿਹੜੇ ਸਪੋਰਟ ਕਰ ਰਹੇ ਆ ਇਸ ਚੀਜ਼ ਦੀ। ਸੋ ਪ੍ਰਕਿਰਤੀ ਦੇ ਵੱਲੋਂ ਜੋ ਇਹਨਾਂ ਲੋਕਾਂ ਨੂੰ ਬਣਾਇਆ ਗਿਆ, ਜੋ ਮੁੰਡੇ ਨੂੰ ਮੁੰਡਾ ਤੇ ਕੁੜੀ ਨੂੰ ਕੁੜੀ ਬਣਾਇਆ ਗਿਆ, ਜਾਂ ਫਿਰ ਹਰ ਇੱਕ ਜੈਂਡਰ ਦਾ ਜਿਹੜਾ ਸਤਿਕਾਰ ਹੈ ਜੀ ਉਹਨੂੰ ਉਸ ਤਰੀਕੇ ਦੇ ਨਾਲ ਹੀ ਰਹਿਣ ਦਿੱਤਾ ਜਾਵੇ। ਸੋ ਦਾ ਪੰਜਾਬ ਟਾਕਸ ਦਾ ਸਮੁੱਚਾ ਅਦਾਰਾ ਕੈਨੇਡੀਅਨ ਐਜੂਕੇਸ਼ਨ ਸਿਸਟਮ ਹੈ ਜਿਹੜਾ, ਜਿਹਦੇ ਵਿੱਚ ਕਿ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਜਿਨ੍ਹਾਂ ਨੇ ਇੱਥੇ ਪੜ੍ਹਨਾ, ਜਿਨ੍ਹਾਂ ਸਾਡੀਆਂ ਧੀਆਂ ਭੈਣਾਂ ਇੱਥੇ ਇਸ ਸਕੂਲਾਂ ਦੇ ਵਿੱਚ ਪੜ੍ਹਨਾ ਆ, ਉਹਨਾਂ ਨੂੰ ਇਸ ਤਰੀਕੇ ਦੀ ਐਜੂਕੇਸ਼ਨ ਦੇਣ ਦੇ ਬਿਲਕੁਲ ਖਿਲਾਫ ਹੈ। ਦਾ ਪੰਜਾਬ ਟਾਕਸ ਅਦਾਰਾ ਜਿਹੜਾ ਇਹਦੀ ਸਪੋਰਟ ਨਹੀਂ ਕਰਦਾ, ਇਹਨਾਂ ਲੋਕਾਂ ਦੇ ਨਾਲ ਹੈ। ਕੈਮਰਾਮੈਨ ਦਰਸ਼ਪ੍ਰੀਤ ਦੇ ਨਾਲ ਮੈਨੂੰ ਹਰਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਜੁੜੇ ਰਹੋ ਪੰਜਾਬ ਟਾਕਸ ਨਾਲ।